चोरी इधर होए ना तेरा ए वे की हाल कराती साडा खाना खराब दिया पुत्रा ओ पूरे इकबाल टाउन दी मज्जा चुंग चुंग के तू खाली करतियां ओए झूठ बोल दिया ने मैं गया ही नहीं उधर ओथे लड़ाई हुई हैं लड़ाई हुई ओथे हां जी किस गल तो लड़ाई हुई चोरी एक बंदे ने तेरे कड्डी बैन दी गाल अच्छा उने कड्डी ऐसा मैं कह कड्डो उच्ची उन्हें फिर कटी उची शाबा अच्छा मैं कहा मुड़ जाए लड़ाई हो जानी है फिर उन्हें फिर एक होर कटी अच्छा मैं कहा इन्हें नहीं मुड़ना अच्छा उन्हें फिर तोड़ी माँ बहन एक कर देती जी चंगा कीता दो में कलियां कलियां फिर दी उन कटियां हो गई हैं पढ़ लो तो माँ बहन जी ने गाला ही बढ़िया कटिया ने ओ जिदो गाला कट रहे थे फिर इस तो बाद लड़ाई बदी क्यों लड़ाई बदनी नहीं सी हाँ बस एक गाल उन्हें मेनू कटी वो तो लड़ाई शुरू हो गई तेरे सदके टीपू सुल्तान है अपनी गाल का गुस्सा तेन है मेरी गाल नहीं वो तेरे को काका पिस्तौल सी पिस्तौल कट के ते फायरिंग करदा पता लग मैं पिस्तौल कट के फायर कर नहीं लगा हाँ? पता नहीं कड़े चावल ने आवाज लाई चावल वंडींदे ले जाओ ਬਾ ਮੈਂ ਪਿਸਤੌਲ ਫੁੱਟੀ ਤੇ ਸਿੱਧਾ ਚੌਲਾਂ ਦੇ ਦੇਖ ਦੇ ਉੱਤੇ ਉਹ ਤੇਰਾ ਬੇੜਾ ਤੇਰੇ ਪਿਸਤੌਲ ਵੀ ਉੱਤੇ ਸੁੱਟ ਦਿੱਤੀ ਹਾਂਜੀ ਓਏ ਮੈਂ ਪਿਸਤੌਲ ਪਠਾਨ ਕੋ ਕਿਸ਼ਤਾਂ ਤੇ ਲਈ ਸੀ ਓਏ ਟੈਨਸ਼ਨ ਨਾ ਲਵੋ ਤੁਸੀਂ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਪੁੱਤਰ ਕੱਲਾ ਗਾਰਡ ਵਾਰੇ ਸੀ ਇੱਕ ਮੁੰਡਾ ਆਪਣੇ ਨਾਲ ਰੱਖ ਚੀਤਾ ਗਿਆ ਰੱਖ ਲਿਆ ਮੇਰੇ ਤਾਏ ਦਾ ਮੁੰਡਾ ਹੈ ਅੱਛਾ ਹਾਂਜੀ ਮੁਲਤਾਨ ਨੂੰ ਆਇਆ ਅੱਛਾ ਹਾਂ ਹਲਕਾ ਹਲਕਾ ਟੋਨਵੀ ਹੈ ਸਾਧੂਰ ਪੁੱਤ ਸਾਧੂਰ ਮੇਰਾ ਪੁੱਤ ਉਹ ਆ ਗਿਆ ਕੌਣ ਉਹ ਆ ਗਿਆ ਕੌਣ ਤੇਰੇ ਚਿਰਾਗ ਪਾਲੀ ਇੱਕੋ ਸਾਹ ਤੇ ਇੱਕੋ ਜ਼ਬਾਨ ਚ ਦੱਸੋ ਕਿ ਚਿਰਾਗ ਬਾਲੀ ਨੂੰ ਕਿੰਨੇ ਯਾਦ ਕੀਤਾ ਇੱਕ ਵਾਰੀ ਬਹਿ ਜਾਓ ਮੈਂ ਪਹਿਲੇ ਤੂੰ ਸਾਰੀ ਆਪਣੀ ਆਈਟਮਾਂ ਕਰ ਲੈ ਅੰਨੀ ਦਿਆ ਆ ਚੋਰੀ ਸਾਹਮਣੇ ਛੇਤੀ ਦੱਸ ਓਏ ਓ ਮੇਰੇ ਨੇੜੇ ਨਹੀਂ ਆਣਾ ਮੁੰਡਿਆ ਕਿਉਂ ਮੈਨੂੰ ਤੇਰੇ ਤੇ ਸ਼ੱਕ ਆ ਤੂੰ ਮੇਰਾ ਨਾਲਾ ਕੱਢ ਕੇ ਨੱਸ ਜਾਏਗਾ ਤੇਰੇ ਵੀ ਪਤਾ ਲੱਗਣਾ ਮੂੰਹ ਹੀ ਪਾ ਕੇ ਨਾ ਕੀ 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 ਹੋ ਗਿਆ ਓਏ ਚਿਰਾਗ ਬਾਲੀ ਨੂੰ ਨਾਰੇ ਦਾ ਕਹਿ ਰਿਹਾ ਵੀ ਕਤਲ ਹਾਂਜੀ ਤੀ ਟਕੇਤੀਆ ਸ਼ਾਬਾਸ਼ ਤੇ 6 ਪ੍ਰਾਇ ਤਵਾਨ ਤੂੰ ਕੀਤੇ ਨੇ ਜੀਓ ਤੇ ਪੱਟੀ ਪੜ ਕੇ ਆ ਰਿਆ ਕੋਈ ਨਹੀਂ ਕਾਕਾ ਅੱਲਾ ਤੇਰੇ ਹੱਥੋਂ ਵੀ ਕਰਾ ਦੇਗਾ ਇੱਧਰ ਆ ਮੇਰਾ ਬੱਚਾ ਦੱਸੋ ਚੌਧਰੀ ਇਹ ਮੁੰਡਾ ਗਾਰਡ ਹੈ ਆਪਣਾ ਚਿਰਾਗ ਖਾਲੀ ਕਾਦੇ ਵਾਸਤੇ ਬੁਲਾਇਆ ਮੈਨੂੰ ਕਾਕਾ ਮੈਂ ਗੱਲ ਇੱਕ ਦੁਸ਼ਮਣਦਾਰ ਬੰਦਾ ਇਲੈਕਸ਼ਨ ਤੇ ਖਲੋ ਗਿਆ ਤਾਂ ਮੈਨੂੰ ਇੱਕ ਅਦਦ ਗਾਰਡ ਦੀ ਜ਼ਰੂਰਤ ਆ ਠੀਕ ਹੈ ਤੇ ਮੈਂ ਰੱਖਣਾ ਤੈਨੂੰ ਗਾਰਡ ਠੀਕ ਹੈ ਤੇ ਗਾਰਡ ਰੱਖਣ ਤੋਂ ਪਹਿਲੇ ਮੈਂ ਲੈਣੀ ਆ ਤੇਰੀ ਟਰਾਈ ਕੀ ਹੋਇਆ ਇਸੇ ਦੁੱਖੋਂ ਤੇ ਮੈਂ ਪਿੰਡ ਛੱਡ ਕੇ ਸ਼ਹਿਰ ਆਇਆ ਇਹ ਕਿਹੜੀ ਨੌਕਰੀ ਹੈ ਮੈਂ ਨਹੀਂ ਕਰਦਾ ਕੁਰਦਾ ਆ ਟਰਾਈ ਦੇਗਾ ਤੇ ਗਾਰਡ ਬਣੇਗਾ ਹਾਂ ਮੈਂ ਵੀ ਇੰਜ ਹੀ ਬਣਿਆ ਤੇਰੀ ਟਰਾਈ ਵੱਡੀ ਏ ਮੇਰੀ ਟਰਾਈ ਛੋਟੀ ਏ ਇਹ ਪਹਿਲੇ ਮੈਂ ਵੀ ਇਹੀ ਕਹਿੰਦਾ ਸੀ चीते गिर पुत्र गल तू सिर्फ ना चोरी चोरी वाला आंधी गोली सोने सीने में खानी है यानी कि पहली तनखाह पहली पेंशन गोली चलाई तू मेरे अगे खलोता तू अगे आके मरना मेरे हल्के की आवाम मैं जो अगे मार अगे अगे अच्छा मैं समझा कहेगा देखो बचिया कैसा है ये कौन कहेगा चलो बुलाओ तो कहाँगे अगी आ नहीं आ था आ ओए जी साढ़े दो मत कंबल पा रहे हैं अरे क्या ना 5000 किसी होर का मत देन दे काका गाड़ बाढ़ की अच्छा है था ओए सुमेरा रेडी दिया मुड़े आ
ਹੁਣ ਅੱਗੇ ਮੈਂ ਸਮਝ ਗਿਆ ਤੁਹਾਡੀ ਇੰਜ ਹੀ ਆਣੇ ਮੈਂ ਸਮਝ ਗਿਆ ਕਿ ਜਦੋਂ ਗੋਲੀ ਤੁਹਾਡੇ ਲਾਉਣੀ ਹੈ ਤੇ ਉਹ ਤੁਹਾਨੂੰ ਹੀ ਖਾਣੀ ਪੈਣੀ ਹੈ ਲੈ ਕੀ ਮਤਲਬ ਚੋਰੀ ਮੇਰੀ ਗੱਲ ਸੁਣ ਪੰਤੂ ਆ ਮੇਰੀ ਗੱਲ ਸੁਣ ਮੇਰੇ ਆ ਪੁੱਤਰਾ ਤੂੰ ਕਿੰਨੇ ਬੰਦੇ ਨੂੰ ਇਲੈਕਸ਼ਨ ਲੜਾਏ ਬੜਿਆਂ ਨੂੰ ਕਈ ਬੰਦੇ ਤੇਰੇ ਹੱਥਾਂ 'ਚ ਹਾਰੇ ਆਮੀ ਕਈ ਨਸ ਕੇ ਫੀਲਡ ਛੱਡ ਕੇ ਪੁੱਤ ਮੈਨੂੰ ਦੱਸ ਕਿ ਕਿਵੇਂ ਲੜਨਾ ਇਲੈਕਸ਼ਨ ਆਜਿਜ਼ ਹੋ ਜਾ ਅੱਛਾ ਜੀ ਆਜਾਨਾ ਐ ਲੈ ਪੁੱਤਰ ਬਿਲਕੁਲ ਹੋਰ ਆਜਿਜ਼ ਹੋ ਐ ਲੈ ਬੇਟਾ ਹੋਰ ਨਹੀਂ ਨਾ ਇਹ ਤੇਰਾ ਆਖਰੀ ਫੈਸਲਾ ਐ ਲੈ ਹੈ ਉਹ ਬੈ ਜੀ ਪਹਿਲੇ ਵੀ ਇੱਕ ਦਿਨ ਮੰਗਣਾ ਆਇਆ ਸੀ ਤੇ ਤੁਸੀਂ ਮੈਨੂੰ ਕਿਹਾ ਮੇਰਾ ਬੰਦਾ ਘਰ ਆ ਤਾਂ ਫਿਰ ਕਿਸੇ ਦਿਨ ਆਈ ਅੱਛਾ ਜੀ ਮੈਂ ਇਸ ਕੰਮ 'ਚ ਗੋਲੀ ਖਾਣੀ ਹੈ ਨਹੀਂ ਕਿਹਦੇ ਬੁੱਢੀ ਜਿਹੜੀ ਆ ਉਹ ਮੇਰੇ ਹੱਕ 'ਚ ਵੋਟ ਦੇਣਾ ਚਾਹੁੰਦੀ ਬੰਦਾ ਮੁਖਾਲਫ ਆ ਅੱਛਾ ਸਮਝੀਦਾ ਹੁੰਦਾ ਗੇਮ ਨੂੰ ਕੌਣ ਉਹ ਜੀ ਮੰਗਣ ਵਾਲੇ ਮਿਹਰਬਾਨੀ ਦੱਸੋ ਪਰਚੀ ਬਣਾ ਕੇ ਰੱਖਿਆ ਇਹ ਕੀ ਹੈ ਇਹ ਤਾਂ 10 ਰੁਪਏ ਨੇ ਮੈਨੂੰ ਵੀ ਬਰਵਾਣਾ ਹੀ ਬਾਹਰ ਤੇ ਆਓ ਅਸੀਨਾ ਆਪਣਾ ਗੱਲ ਬੋਲੋ ਰਜੋ ਰਕਸ਼ਾ ਵਾਲੀਏ ਹਾਂ ਜੀ ਦਮਰਾਸਨ ਦੇ ਬੱਚੇ ਮੈਂ ਖਲੋ ਗਿਆ ਇਲੈਕਸ਼ਨ ਤੇ ਆਪਣਾ ਉਹ ਮੇਰਾ ਰੱਬਾ ਉਹ ਮੈਨੂੰ ਇਸੇ ਗਾਰਡ ਨੇ ਲੈ ਲੈਣਾ ਈ ਓਏ ਉਹਨੇ ਮੈਨੂੰ ਕਿਹਾ ਇਧਰੋਂ ਗੋਲੀ ਆਣੀ ਹੈ ਤੇ ਤੂੰ ਅੱਗੇ ਰਹਿਣਾ ਮੈਂ ਅੱਗੇ ਆ ਰਿਹਾ ਤੁਹਾਡੇ ਕਾਕਾ ਟਾਈਮ ਵੇਖ ਕੇ ਅੱਗੇ ਆਣਾ ਕੋ ਬੰਦਾ ਕੋਦਾ ਵੇਖ ਕੇ ਗੱਲ ਹੋ ਰਹੀ ਹੈ ਕਿ ਮੈਂ ਇਲੈਕਸ਼ਨ ਤੇ ਖਲੋ ਗਿਆ ਜੀ ਜੀ ਇਹ ਤਾਂ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਇਲੈਕਸ਼ਨ ਤੇ ਖਲੋ ਗਏ ਹੋ ਓਏ ਪੁਰਾਣਾ ਵੇਲਾ ਯਾਦ ਹੋਵੇ ਨਹੀਂ ਕੋਈ ਮਰੀ ਦੇ ਖੱਚਰ ਯਾਦ ਹੋਣ ਨਹੀਂ ਕੋਈ ਮਰੀ ਦੀਆਂ ਲਈਆਂ ਕੀਸੀਆਂ ਉਹ ਨਹੀਂ ਬਰਫ ਦੇ ਗੋਲੇ ਦੂਜੇ ਨੂੰ ਮਾਰੇ ਉਹ ਭੁੱਲ ਗਏ ਕੀ ਹੋ ਗਿਆ ਫੁੱਲੇ ਇਹ ਤੈਨੂੰ ਯਾਦ ਹੈ ਕਿ ਤੂੰ ਕਿਹੜੇ ਕੰਮ ਆਇਆ ਅੰਨੀ ਦੇ ਵੋਟ ਮੰਗ ਤੂੰ ਕੋਈ ਤੂੰ ਅੱਗੋਂ ਉਹਦਾ ਹੀ ਰਿਸ਼ਤਾ ਮੰਗਣ ਆ ਗਏ ਉਹਦੇ ਹਿਸਾਬ ਨਾਲ ਅਸੀਂ ਸੁੱਤੇ ਹੋਏ ਨਹੀਂ ਵੀ ਮੇਰੇ ਕਹਿਣ ਦਾ ਮਤਲਬ ਵੀ ਮੈਂ ਤਲਕਾਤ ਯਾਦ ਕਰਾ ਰਹੀ ਯਾਦ ਹੋਵੇ ਤੁਹਾਨੂੰ ਕੀ ਜਦੋਂ ਤੁਸੀਂ ਆਪਣੇ ਚੌਥੇ ਬੰਦੇ ਨਾਲ 6ਵੀਂ ਵਾਰੀ ਭੱਜੇ ਹਾਏ ਮੈਂ ਮਰ ਗਈ ਆ ਕੀ ਕਹਿ ਰਹੇ ਹੋ ਤੇ ਜਦੋਂ ਤੁਹਾਨੂੰ ਗਵਾਹ ਨਹੀਂ ਸੀ ਲੱਭਦਾ ਤੇ ਨਿਕਾਹ ਦਾ ਗਵਾਹ ਮੈਂ ਬਣਿਆ ਸੀ ਤੇ ਵੋਟ ਮੈਨੂੰ ਹੀ ਦੇਣਾ ਮੈਨੂੰ ਪਾਗਲ ਚਮਚਾ ਇਹਨੂੰ ਦੇ ਜਾ ਕਾਕਾ ਮੈਂ ਪੂਰਾ ਕੋ ਇਲੈਕਸ਼ਨ ਕੱਢਣਾ ਗੱਲ ਇਹ ਕੀ ਕਿ ਚਮਚਾ ਯਾਦ ਰੱਖਣਾ ਚਮਚਾ ਹਾਂ ਜੀ ਚਮਚੇ ਤੇ ਮੋਹਰ ਲਾਣੀ ਹੈ ਮੋਹਰ ਹਾਂ ਜਿਸ ਨੇ ਮੋਹਰ ਲਾਣੀ ਹੈ ਹਾਂ ਨਾ ਚਮਚੇ ਦੀ ਆਵਾਜ਼ ਨਿਕਲੇ ਨਾ ਮੋਹਰ ਦੀ ਅਸੀਂ ਜਿੱਤਨੇ ਇਲੈਕਸ਼ਨ ਚੋਰੀ ਛੋਰੀ ਮੇਰੇ ਖਾਣੀ ਮੈਂ ਤੇਰੇ ਅੱਗੇ ਆ ਕੇ ਗੋਲੀ ਹੈ ਲੇਕਿਨ ਉਹ ਸ਼ਹਾਦਤ ਨਹੀਂ ਹੋਏਗੀ ਮੈਨੂੰ ਲੱਗ ਰਿਹਾ ਇਹਦੀ ਸ਼ਹਾਦਤ ਤੇ ਸ਼ਹਾਦਤ ਕਾਦੀ ਵੋਟ ਮੰਗੋ ਦੇ ਕੋ ਜਦੋਂ ਜਿੱਤ ਜਾਵਾਂਗਾ ਮੈਂ ਟਾਈਮ ਮੰਗਣ ਦੇ ਉਹਦੇ ਯਾਰ ਜੋ ਜਿੱਤ ਜਾਾਂਗੇ ਪਹਿਲਾ ਖਾਣਾ ਵੀ ਸਾਡੇ ਤੁਹਾਡੇ ਵਾਲੇ ਤੇ ਪਹਿਲਾ ਗਾਣਾ ਵੀ ਤੁਹਾਡੇ ਵਾਲੇ ਓਏ ਮੈਨੂੰ ਪਹਿਲੇ ਹੀ ਪਤਾ ਸੀ ਕਿ ਜਦੋਂ ਤੁਸੀਂ ਜਿੱਤਣਾ ਖਾਣਾ ਵੀ ਤੁਸੀਂ ਮੇਰੇ ਲਈ ਖਾਣਾ ਔਰ ਗਾਣਾ ਵੀ ਤੁਸੀਂ ਮੇਰੇ ਕੋਲ ਹੀ ਸੁਣੋਗੇ ਬਸ ਅਸੀਂ ਜਿੱਤ ਗਏ ਤੇਰਾ ਗਾਣਾ ਸੁਣਨਾ ਢੋਲਕੀਆਂ ਨੂੰ ਤੇਲ ਤੂੰ ਲਾ ਲਾ ਮੈਂ ਜਿੱਤਣ ਵਾਲਾ ਢੋਲਕੀਆਂ ਐਵੇਂ ਤੇ ਨਹੀਂ ਢੋਲਾ ਤੇਰੇ ਪਿੱਛੇ ਪਿੱਛੇ ਆਨੀਆਂ ਉਹ ਤੇ ਤੇਰੇ ਕੋਲ ਕਨਵੇਸ ਕੋਈ ਨਹੀਂ ਸੀ ਨਾ ਤਾਂ ਖੱਜਲ ਹੋਣ ਡਈ ਸੀ ਤੂੰ ਹੇ ਬਦਤਮੀਜ਼ ਦੂਸਰਾ ਸੁਣ ਲੈ ਤੇਰਾ ਕੀ ਗੱਲ ਮੈਨੂੰ ਗਾਣਾ ਨਹੀਂ ਆਉਂਦਾ ਠੰਡ ਲੱਗਦੀ ਵੇ ਮੈਨੂੰ ਠੰਡ ਲੱਗਦੀ ਜੇ 10 ਮਿੰਟ ਦਿਓ ਨਾ ਤੇ ਮੈਂ ਇਹਦੇ ਤੇ ਮੋਟਾ ਕੰਬਲ ਦੇ ਆਵਾਂਗਾ ਜ਼ਰਾ ਖਲੋ ਜਾ ਐਡਾ ਤੂੰ ਹੀਟਰ ਦਾ ਮੁੰਡਾ ਨੇੜੇ ਆ ਆ ਆ ਜਾ ਕੰਮ ਕਰ ਇਹ ਗੱਲ ਤੇ ਅਸੀਂ ਨਰਗਸ ਦੀ ਨਹੀਂ ਮੰਨੀ ਮੇਰਾ ਅਮਰਾਨ ਹਾਸ਼ਮੀ ਓਏ ਮੇਰਾ ਨੁਕਸਾਨ ਹਾਸ਼ਮੀ ਅੱਗੇ ਚੱਲੇ ਭਾਈ ਸਾਹਿਬ ਸਹੀ
कुछ लोग आए हैं। पापा घर पे नहीं है। पापा घर पे नहीं है? नहीं।